ਕਿਹਾ ਸੀ ਭਰਾਵਾਂ ਨੂੰ ਕਿ ਫੁੱਲ ਹੀਟ ਕਰਕੇ ਦਿਖਾਵਾਂਗੇ। ਆਹ ਖੜਾ ਮੋਟਰਸਾਈਕਲ ਕਰ ਲਓ 1 ਆਹ ਦੇਖ ਲਿਓ ਸ਼ੋਲਡਰ ਦਾ ਕੀ ਹਾਲ ਆ। ਫਿਰ ਲਾ ਲਓ ਟਾਂਕੇ, ਪਿਗਲ ਸਿੱਟਦਾ। ਕਰਦੇ ਕੋਲ ਨੂੰ ਕਰਕੇ ਦਿਖਾ ਦੇ ਮੁੰਡਿਆ। ਪਿਗਲਦੀ ਆ ਸ਼ੋਲਡਰ, ਜਿੱਥੇ ਮਰਜੀ ਲਾ ਲਾ ਸਿਰੇ ਤੱਕ। ਲੈ ਜਾਂਦੀ ਆ ਪਿਗਲ। ਇਹ ਹੁੰਦੀਆਂ ਨੇ ਓਕੇ ਰਿਪੋਰਟਾਂ ਬਾਈ ਜੀ, ਪੂਰੀ ਤਸੱਲੀ ਨਾਲ ਅਗਲੇ ਨੂੰ ਫੁੱਲ ਟੈਸਟਿੰਗ ਕਰਕੇ ਫੁੱਲ ਹੀਟ ਕਰਕੇ ਇਦਾਂ ਹੁੰਦੀਆਂ ਨੇ ਓਕੇ ਰਿਪੋਰਟਾਂ। ਵਿਸ਼ਵਾਸ ਜੀ ਜਿੱਤਣਾ ਬਹੁਤ ਔਖਾ ਬਾਈ ਜੀ। ਆਪਦਾ ਕਹਾਣਾ 31 ਸਾਲਾਂ ਦਾ ਵਿਸ਼ਵਾਸ ਆ। ਕੋਈ ਸਪੇਅਰ ਪਾਰਟ ਨਹੀਂ ਆਪਦੇ ਕੋਲੋਂ ਪਾਉਂਦੇ, ਕੋਈ ਬਾਈ ਸੇਲ ਪਰਚੇਜ਼ ਨਹੀਂ ਕਰਦੇ। ਰਿਪੇਅਰ ਦੇ ਕੰਮ ਆ, ਇਦਾਂ ਹੁੰਦੇ ਨੇ ਓਕੇ ਰਿਪੋਰਟਾਂ। ਉਹੀ ਨਹੀਂ ਲੋਗੋ ਚੱਲਦੇ।